सितारा सिंह संधू वालों हलका खेमकरन तो टिकट की दावेदारी पेश करदिया कांग्रेस के मौजूदा विधायक सुखपाल सिंह भुल्लर ते साधे निशाने। आगामी विधानसभा चोणों के मद्देनज़र कांग्रेस पार्टी वालों 2022 दीआं चोणों लई हलका खेमकरन तो टिकट की दावेदारी पेश करदिया कांग्रेस पार्टी के आल इंडिया वर्किंग कमेटी के जिला प्रधान सितारा सिंह संधु वालों पिंडां अंदर लगातार ही मीटिंगां कीतियां जा रही हैं। इस संबंधी अज टिकट की दावेदारी संबंधी की गई प्रैस कॉन्फ्रेंस दौरान पत्रकारों नाल गलबात करदिया सितारा सिंह संधु ने हलका विधायक सुखपाल सिंह भुल्लर ते निशाने साधदिया कहा कि सुखपाल सिंह भुल्लर ते बिक्रमजीत सिंह मजीठिया का सांझा रेता का कारोबार है जो कि अकाली सरकार के 10 साल सत्ता विच हुण समय तो चलता आ रहा है अते हुण तक धड़ल्ले नाल चल रहा है। उन्हें कहा कि विधायक दीआं नलायकियां कारण ही सरवण सिंह धुन तरलोक सिंह चकवालिया ते तेजप्रीत सिंह पीटर वर्गे दिग्गज लीडर पार्टी छड्ड गए हैं। सितारा सिंह संधू ने हलका विधायक ते होर की इल्जाम लगाए देखो यह विशेष रिपोर्ट। हाँ जी सितारा सिंह जी अज जी प्रैस कॉन्फ्रेंस की जा रही है तो किस संबंध में की जा रही है? ये भीर जी टिकटा MLA की दावेदारी करके कॉन्फ्रेंस कर रहे हैं कागज वगैरह जिहड़े तुसीं दाखिल करवा दिते आ। हाँ जी की कारण गिणदे जो भी अज तुहानूं जिहड़ा टिकट मतलब कि लैण लई जिहड़ा कागज दाखिल करवाने पए? साढ़े MLA सुखपाल सिंह भुल्लर दीआं नलायकियां करके जो कि तुसीं हलके का सर्वा भी करदे रोज़ खबरां लाउंदे जी साढ़े ना जो पुराने कांग्रसी वर्कर आ सारे जिहड़े सुखपाल सिंह भुल्लर नाल नाराज़ हो चुके आ ते जिहड़ा कि भी साड़ी कांग्रेस की सीट जिहड़ी आ हरदी जापदी आ इस करके मैनूं अगे आउणा पिया ते अपनी दावेदारी पेश करनी पई। सुणन दे विच आ रिहा है भी हालांकि जिवें कांग्रेस सरकार वल्लों जिहड़ा दबदबा दे हेठ जिहड़ा मजीठिया ते परचा दर्ज कर दिता गया है लेकिन इत्थे इह वी अफवाहां फैल रहीआं भी जिहड़ा सुखपाल सिंह भुल्लर आ ते मजीठिया दा जिहड़ा सांझा रेता दा कारोबार आ। वीर जी लोकी दा सुनी सुनाई गल कर रहे आ असीं ते अखीं वेख्या इहदा ते मजीठिया दा पहलां अकाली सरकार विच 10 साल कारोबार सांझा रहा हुण जो कांग्रेस सरकार आई आ हुण फिर मजीठिया दा भाईवाल आ साढ़े हल्के जो जो मजीठिया कहिंदा उह हुंदा क्योंकि तुहानूं पता वा विरसा सिंह वटोई दी ते मजीठिए दी एक गलबात आ साढ़े हल्के जिन्ने साढ़े कांग्रेस दे सिपाही आ सारे पुराने सरदार तरलोक सिंह चकवालिया सरदार तेजप्रीत सिंह पीटर अते मिठा जी सरदार सकत्तर सिंह दलीरी सरवन सिंह धुन ये सारे MLA दीआं नलायकियां करके पार्टी नूं छड्डण नूं मजबूर होए फिरदे ने। की विकास कार्य जिहड़े 4.5 सालां दे विच जिहड़े आ MLA सुखपाल सिंह भुल्लर वल्लों करवाए गए? कार्यकाल कोई जी यह 330 करोड़ रुपया दिखा गया जिन्ने साढ़े इतने कांग्रसी सिपाही आ किसी के अठाने गया कुर्सी नहीं मिलती क्यों उत्थे जाके सब तो जाके बलटोए के बंदियां दा काम हुंदा साढ़े हलके दे विच हर कोई आदमी सुखपाल सिंह भुल्लर तो रो रहा क्यों इसने पहल पैसों की रखी आ हर कोई काम नहीं करता साढ़े सरदार तेजप्रीत सिंह पीटर का भतीजा जिहड़ा असीं सरपंची चोण लई इलैक्शन दे विच तारिया पर इसने उन्होंने मुड़ के पैसों की मंग की तो पर उन्हें सरपंची तो ना करती वह भी पछाँ हट गए फिर सरदार तरलोक सिंह चकवाल गया साडा वो बंदे दे मुनीम ते 307 का परचा करवाया गया हाल ही कि दूजे बन्ने साढ़े कांग्रेस भरा दे भरा होंगे फिर तो अं सुखपाल सिंह भुल्लर मानते पर उधर मजीठिए के बलटोए के बंदे ही इन्हें सरदार तरलोक सिंह चकवालिए के मुनीम के 307 का परचा कराया वह भी सानू छड़ के चले गए। उस तो बाद आ गया सरवन सिंह धुन जिहड़ा साड़ी कांग्रेस पार्टी का हीरा बंदा ही इन्हें उस बेइज्जती कर करके जो कि प्रोग्राम इकट्ठे होना नेता जी आ गए नेता जी आ गए उसू भी पार्टी छड़न पर मजबूर करता इस आदमी का कोई आधार नहीं गा देखो जेकर MP इलैक्शन आई उदों भी अं सरदार जसबीर सिंह डिंपे जताया वो सीधा खुद लैके अपने मिठा जी लैके साढ़े घर आया उन्हें कहा भी यार मेरी साथ दो पर अं डिंपा जी ना रिश्तेदारी निभाद हो सुखपाल भुल्लर छड़ के 10,000 वोट पर जताया जिहड़ा सुखपाल सिंह भुल्लर का आधार खत्म हो चुका सी तुसीं डिंपा जी भी पुछ सकते जे इस परिवार ने तुहानूं जताया कि नहीं जताया पर सुखपाल सिंह भुल्लर ने सारा बी नस करता कांग्रेस का। अजकल अखबारों दी सुर्खियां दे विच देखण नूं मिलदा है कि MLA सुखपाल सिंह ते भुल्लर दे जिहड़े आ लड़का है जोरावर सिंह जो कि बेहद 13 साल दी उन्हां दी उम्र आ उह उद्घाटन करदे फिरदे आ
ਕੀ ਕਾਰਨ ਗਿਣਦੇ ਜੋ ਕਿ ਜਿਹੜੇ ਐਮ ਐਲ ਏ ਸਾਹਿਬ ਆਪ ਕਿਉਂ ਨਹੀਂ ਜਾਂਦੇ ਪਿੰਡਾਂ ਦੇ ਵਿੱਚ? ਵੇਖੋ ਜੀ, ਐਮ ਐਲ ਏ ਸਾਹਿਬ ਨੇ ਕੋਈ ਬੰਦਾ ਹੀ ਰਹਿ ਗਿਆ, ਜੇ ਉਹਦਾ ਪਿਤਾ ਸੀ ਸਰਦਾਰ ਗੁਰਤੇਜ ਸਿੰਘ ਭੁੱਲਰ, ਉਹਨੂੰ ਇਹਨੇ ਨੁਕਰੇ ਲਾਤਾ। ਸਰਦਾਰ ਨੂਪ ਸਿੰਘ ਭੁੱਲਰ, ਉਹਨੂੰ ਵੀ ਨੁਕਰੇ ਲਾਤਾ। ਹਾਂ, ਉਹ 13 ਸਾਲ ਦੇ ਬੱਚੇ ਨੂੰ ਹੁਣ ਇਹ ਮਜਬੂਰੀ ਦਾ ਮਾਰਿਆ ਘੱਲ ਰਿਹਾ ਅਤੇ ਲੋਕ ਪਿੰਡਾਂ 'ਚ ਲਾਲਾ ਲਾਲਾ ਕਰ ਰਹੇ ਆ, ਸਾਨੂੰ ਮਖੌਰ ਕਰ ਰਹੇ ਆ ਵੀ ਯਾਰ ਤੁਹਾਡਾ ਇਹ ਤੋਂ ਛੋਟਾ ਕੋਈ ਬੰਦਾ ਹੋਰ ਨਹੀਂ ਹੈਗਾ ਉਦਘਾਟਨ ਕਰਨ ਲਈ ਭੇਜਣ ਲਈ। ਅਕਾਲੀ ਦਲ ਦੇ ਬੰਦੇ ਝਾੜੂ ਵਾਲੇ ਸਾਨੂੰ ਮਖੌਲ ਕਰ ਰਹੇ ਆ। ਦੱਸੋ, 13 ਸਾਲ ਦਾ ਬੱਚਾ ਕੀ ਉਦਘਾਟਨ ਕਰੂਗਾ, ਕੀ ਕਿਸੇ ਨਾਲ ਦੁੱਖ ਸੁੱਖ ਸਾਂਝਾ ਕਰੂਗਾ? ਇਸ ਨੇ ਤਾਂ ਪੈਸੇ ਦੀ ਪਹਿਲ ਰੱਖੀ ਆ। ਸਾਡੇ ਸਰਪੰਚ ਵੀ ਨਾਰਾਜ਼ ਹੋ ਚੁੱਕੇ ਆ, ਸਰਵਾ ਕਰੋ ਜਾ ਕੇ, ਸਾਡਾ ਕਿਹੜਾ ਸਰਪੰਚ ਸਾਡੇ ਨਾਲ ਆ? 15 ਤੋਂ ਲੈ ਕੇ 20 ਲੱਖ ਤੱਕ ਸਾਡੀਆਂ ਸਰਪੰਚੀਆਂ ਵਿਕੀਆਂ। ਦੱਸੋ, ਹੋਰ ਕੀ ਦੱਸੀਏ ਇਸ ਬੰਦੇ ਦੀਆਂ ਨਲਾਇਕੀਆਂ? ਆਪਣੇ ਇਲਾਕੇ ਦੇ ਵਿੱਚ ਜਿਹੜਾ ਬਿਪਨ ਰਾਵਤ ਜੀ ਦੇ ਨਾਲ ਇੱਕ ਨਾਇਕ ਗੁਰਸੇਵਕ ਸਿੰਘ ਸ਼ਹੀਦ ਹੋਏ ਸੀਗੇ ਬੀਤੇ ਦਿਨੀ, ਹਾਂਜੀ, ਉਹਨਾਂ ਦੇ ਭੋਗ ਤੇ ਵੀ ਮੈਂ ਸੁਣਿਆ ਵੀ ਜਿਹੜੇ ਐਮ ਐਲ ਏ ਸਾਹਿਬ ਨਹੀਂ ਪੁੱਜੇ ਵੀ। ਵੇਖੋ ਜੀ, ਐਮ ਐਲ ਏ ਸਾਹਿਬ ਦੀਆਂ ਨਲਾਇਕੀਆਂ ਲੋਕਾਂ ਪਾਥੀਆਂ ਮਾਰਨੀਆਂ, ਇਹ ਡਰ ਦਾ ਹੀ ਪ੍ਰੋਗਰਾਮ ਛੱਡੀ ਜਾਂਦਾ ਸਾਰੇ, ਅਤੇ ਹੁਣ ਟਿਕਟ ਦਾ ਲੋਕਾਂ ਨੂੰ ਆਖੀ ਜਾਂਦਾ ਮੈਂ ਦਾਅਵੇਦਾਰ ਹਾਂ। ਪਰ ਮੈਂ ਇਹ ਵਾਅਦੇ ਨਾਲ ਕਹਿੰਦਾ, ਜੇਕਰ ਕਾਂਗਰਸ ਨੇ ਹਾਈ ਕਮਾਨ ਨੇ ਸੁਖਪਾਲ ਸਿੰਘ ਭੁੱਲਰ ਨੂੰ ਟਿਕਟ ਦੇ ਦਿੱਤੀ, ਇਹ 40,000 ਵੱਧ ਵੋਟ ਤੋਂ ਉੱਡੂਗੀ। ਐਮ ਐਲ ਏ ਸਾਹਿਬ ਤਾਂ ਮਤਲਬ ਕਿ ਦਾਅਵੇ ਕਰ ਰਹੇ ਨੇ ਪਿੰਡਾਂ ਦੇ ਵਿੱਚ ਜੋ ਮੀਟਿੰਗਾਂ ਵਗੈਰਾ ਹੁੰਦੀਆਂ, ਉਹ ਕਹਿੰਦੇ ਵੀ ਅਸੀਂ ਇਸ ਵਾਰ ਜਿਹੜੀ ਉਹ ਵੱਡੀ ਲੀਡ ਦੇ ਨਾਲ ਜਿਹੜਾ ਜਿੱਤ ਪ੍ਰਾਪਤ ਕਰਾਂਗੇ। ਕੀ ਕਾਰਨ ਗਿਣਦੇ ਜੋ? ਕਾਰਨ ਤੁਸੀਂ ਦੇਖ ਲਓ, ਅੱਜ ਫਿਰ ਸਾਡੇ ਕਾਂਗਰਸ ਦੇ ਕਈ ਪਰਿਵਾਰ ਵਿਰਸਾ ਸਿੰਘ ਦੀ ਵਲਟੋਏ ਦੀ ਝੋਲੀ 'ਚ ਪੈ ਚੁੱਕੇ ਨੇ। ਇਹ ਤੁਸੀਂ ਦੇਖਦੇ ਹੋ, ਹਾਲੀ ਜੇ ਚੋਣ ਜਾਬਤਾ ਜਿਸ ਦਿਨ ਲੱਗ ਗਿਆ ਨਾ, ਸਾਡੇ ਨਾਲ ਸਾਡੇ ਜਿਹੜੇ ਅਸਲੀ ਸਿਪਾਹੀ ਨਾਲ ਲੜ ਰਹੇ ਨਾ, ਉਹ ਵੀ ਨਹੀਂ ਰਹਿਣੇ ਜੇ ਸੁਖਪਾਲ ਸਿੰਘ ਭੁੱਲਰ ਨੂੰ ਟਿਕਟ ਮਿਲਦੀ ਆ। ਤੇ ਤੁਸੀਂ ਆਪ ਸਾਡਾ ਇੱਥੋਂ ਸਰਵੇ ਬੜੇ ਹੁੰਦੇ ਆ, ਇਹ ਸਭ ਤੋਂ ਪਹਿਲੇ ਨਲਾਇਕੀ ਨੰਬਰ 'ਤੇ 1 'ਤੇ ਸੁਖਪਾਲ ਸਿੰਘ ਭੁੱਲਰ ਆ ਰਿਹਾ ਏ। ਪ੍ਰਧਾਨ ਸਾਹਿਬ, ਜੇ ਤੁਹਾਨੂੰ ਪਾਰਟੀ ਟਿਕਟ ਦਿੰਦੀ ਆ ਤੇ ਤੁਸੀਂ ਕੀ ਹਲਕੇ ਲਈ ਕਰੋਗੇ? ਮੈਂ ਹਲਕੇ ਲਈ, ਮੇਰੇ ਨਾਲ ਵਿਰਸਾ ਸਿੰਘ ਦੇ ਬਲਟੋਏ ਦੇ ਖਾਸ ਬੰਦੇ, ਸਰਵਨ ਸਿੰਘ ਧੋਂਦੇ ਝਾੜੂ ਦੇ ਖਾਸ ਬੰਦੇ ਮੇਰੇ ਨਾਲ ਚੱਲਣਗੇ, ਤੇ ਮੈਂ 10-15,000 ਤੇ ਜਿੱਤ ਕੇ ਜਿਹੜੀ ਇਹ ਟਿਕਟ ਆ ਰਾਹੁਲ ਜੀ ਦੇ ਪੇਸ਼ ਕਰੂੰਗਾ। ਹਲਕੇ ਦੇ ਵਿਕਾਸ ਲਈ ਕੀ ਕਰੋਗੇ? ਹਲਕੇ ਦੇ ਵਿਕਾਸ ਲਈ ਮੈਂ ਕੋਰੋਨਾ ਦੇ ਵਿੱਚ ਮੈਂ ਆਪਣੇ ਘਰੋਂ 30-35 ਲੱਖ ਰੁਪਈਆ ਖਰਚਾ ਕਰਕੇ ਗਰੀਬਾਂ ਦੀ ਸਹਾਇਤਾ ਕੀਤੀ, ਜੋ ਕਿ ਅਸੀਂ ਆਪਣੇ ਐਮ ਐਲ ਏ ਨੂੰ ਫੋਨ ਕਰਦੇ ਹਾਂ, ਇਹ 6-7 ਮਹੀਨੇ ਸਾਡੇ ਹਲਕੇ 'ਚ ਨਹੀਂ ਵੜਿਆ ਅਤੇ ਨਾ ਇਹਨੇ ਫੋਨ ਚੁੱਕਿਆ। ਹਾਰ ਕੇ ਸਾਨੂੰ, ਅਸੀਂ ਕਾਂਗਰਸ ਦੇ ਸਿਪਾਹੀ ਹਾਂ, ਸਾਨੂੰ ਆਪਣੀ ਪਾਰਟੀ ਨੂੰ ਵੇਖ ਕੇ ਹੋਏ ਅੱਗੇ ਚੱਲ ਕੇ ਖਰਚਾ ਕਰਨਾ ਪਿਆ। ਅਕਾਲੀ ਦਲ ਸਰਕਾਰ ਵੇਲੇ ਤੁਹਾਡੇ 'ਤੇ ਕਾਫੀ ਜ਼ਿਆਦਾ ਜਿਹੜੇ ਉਹ ਪਰਚੇ ਦਰਜ ਹੋਏ ਆ, ਪਰੰਤੂ ਤੁਸੀਂ ਪਾਰਟੀ ਫਿਰ ਵੀ ਨਹੀਂ ਛੱਡੀ, ਹੁਣ ਤੁਸੀਂ ਦਾਅਵੇਦਾਰੀ ਪੇਸ਼ ਕਰ ਰਹੇ ਹੋ, ਕੀ ਤੁਹਾਨੂੰ ਲੱਗਦਾ ਹੈ ਵੀ ਹਾਈਕਮਾਂਡ ਤੁਹਾਨੂੰ ਇਹ ਦਾਅਵੇਦਾਰੀ ਜਿਹੜੀ ਆ ਦੇਵੇਗੀ ਹਲਕੇ ਦੀ? ਵੇਖੋ ਜੀ, ਮੈਂ ਇਹ ਚਾਹੁੰਦਾ ਵਾਂ, ਜੇ ਮੈਂ ਵਰਕ ਕੀਤਾ, ਜੇ ਮੈਂ ਕੰਮ ਕੀਤਾ ਤਾਂ ਮੈਨੂੰ ਟਿਕਟ ਮਿਲੇ। ਮੈਂ ਇਹਦੇ ਵਾਂਗੂ ਰਾਤ 1 ਵਜੇ ਵੀ ਮੈਨੂੰ ਫੋਨ ਆਵੇ ਮੈਂ ਹਲਕੇ 'ਚ ਜਾਂਦਾ। ਇਹ ਤਾਂ ਰਹਿਸ਼ ਵੀ ਚੰਡੀਗੜ੍ਹ ਲੈ ਗਿਆ, ਸ਼ਨੀ ਐਤਵਾਰ ਆਉਂਦਾ। ਦੱਸੋ, 150 ਪਿੰਡ ਨੂੰ ਇਹ ਸ਼ਨੀ ਐਤਵਾਰ ਆ ਕੇ ਵੇਖ ਸਕਦਾ? ਦੱਸੋ ਮੈਨੂੰ, ਇਹ ਰਹਿੰਦਾ ਹੀ ਚੰਡੀਗੜ੍ਹ ਆ, ਪੁੱਛ ਲਓ ਕੋਈ, ਜਾਂ ਦੱਸਦੇ ਵੀ ਕੋਈ ਹਲਕੇ 'ਚ ਆਉਂਦਾ, ਸ਼ਨੀਵਾਰ ਆਉਂਦਾ, ਐਤਵਾਰ ਰਾਤ ਨੂੰ ਬੈਗ ਚੁੱਕ ਕੇ ਲੈ ਕੇ ਪੈਦੇ ਚੰਡੀਗੜ੍ਹ ਜਾ ਵੜਦਾ। ਹਲਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ? ਮੈਂ ਹਲਕਾ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵਾਂ, ਵੱਧ ਤੋਂ ਵੱਧ ਮੇਰੇ ਨਾਲ ਚੜ੍ਹ ਕੇ ਮੈਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਜਿਹੜੇ ਕੋਈ ਕੰਮ ਆ, ਚੰਨੀ ਸਰਕਾਰ, ਨਵਜੋਤ ਸਿੰਘ ਸਿੱਧੂ, ਰਾਹੁਲ ਗਾਂਧੀ ਜੀ ਆਪ ਨਕਵਾਰੀਆਂ ਕਰਕੇ ਲੋਕਾਂ ਦੀਆਂ ਸਹਾਇਤਾ ਕਰ ਰਹੇ ਨੇ, ਸੁਖਪਾਲ ਸਿੰਘ ਭੁੱਲਰ ਨੇ ਤਾਂ ਸਾਰੇ ਵਰਕਰ ਹੀ ਮਾਰਤੇ ਹਲਕੇ 'ਚ। ਦੱਸੋ, ਸੁਖਪਾਲ ਸਿੰਘ ਭੁੱਲਰ ਦੇ ਨਾਲ ਉਹਦਾ ਬੇਟਾ ਅਤੇ ਪਿਓ ਪੁੱਤ ਹੀ ਦੋਵੇਂ ਰਹਿ ਗਏ ਆ, ਬਾਕੀ ਕੋਈ ਨਹੀਂ? ਨਹੀਂ ਤਾਂ ਸੁਖਪਾਲ ਸਿੰਘ ਭੁੱਲਰ ਮੌਕੇ ਦਾ ਐਮ ਐਲ ਏ ਆ, ਇਹਦੇ ਮਗਰ 25-25 ਗੱਡੀਆਂ ਚਾਹੀਦੀਆਂ, ਪਰ ਇਹਦੇ ਮਗਰ ਕੋਈ ਗੱਡੀ ਨਹੀਂ, ਇਹ ਇਕੱਲਾ ਹੁੰਦਾ ਤਾਂ ਇੱਕ ਗੱਡੀ ਪੁਲਿਸ ਦੀ ਹੁੰਦੀ ਜੇ, ਜਾ ਕੇ ਇਨਕੁਆਇਰੀ ਕਰ ਲਓ। ਇਹਨੇ ਕਾਂਗਰਸ ਦਾ ਬੀ ਨਾਸ ਕਰਤਾ ਜੀ। ਪਿਛਲੀ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਪ੍ਰਧਾਨ ਜੀ, ਜਿਹੜੇ ਤੁਸੀਂ ਲੀਡਰਾਂ ਦੇ ਨਾਂ ਗਿਣਾਏ ਆ, ਤੇਜਪ੍ਰੀਤ ਸਿੰਘ ਜੀ, ਪੀਟਰ, ਸਰਵਨ ਧੁੰਨ, ਜਿਹੜੇ ਹੋਰ ਵੀ ਤੁਸੀਂ ਨਾਂ ਗਿਣਾਏ, ਸਾਰੇ ਮਤਲਬ ਐਮ ਐਲ ਏ ਭੁੱਲਰ ਸਾਹਿਬ ਦੇ ਨਾਲ ਸੀ? ਮੈਂ ਜੀ ਇੱਕ ਮੰਚ 'ਤੇ ਇਕੱਠੇ ਕੀਤੇ ਸੀ, ਲੈਮਲੈਡ ਦੇ ਵਿੱਚ ਮੈਂ ਪ੍ਰੋਗਰਾਮ ਕੀਤਾ ਸੀ, 5,000 ਬੰਦੇ ਦੇ ਉੱਤੇ ਜ਼ਿਆਦਾ ਇਕੱਠ ਸੀ, ਜਿਹਦੇ ਵਿੱਚ 3500 ਤੋਂ ਵੱਧ ਬੰਦੇ ਸਾਬਕਾ ਸਰਪੰਚ, ਸਰਪੰਚ, ਨੰਬਰਦਾਰ, ਜਿਹੜੇ ਵਿਰਸੇ ਵਲਟੋਏ ਦੇ ਖਾਸ ਬੰਦੇ ਸੀ। ਸਾਡੀ ਰਿਸ਼ਤੇਦਾਰੀ ਆ, ਕੀ ਰਿਸ਼ਤੇਦਾਰੀ ਆ? ਮੇਰੇ ਡੈਡੀ ਨੇ 4 ਭਰਾ ਆ, ਗਾਂ ਅਸੀਂ 12 ਭਰਾ ਆ, ਗਾਂ ਸਾਡੇ 20 ਮੁੰਡੇ ਆ, ਜਿਹੜੇ ਸਾਰੇ ਇਹ ਹਲਕੇ 'ਚ ਵਿਆਹੇ ਆ। ਕੋਈ ਸਰਪੰਚ ਆ ਸਹੁਰਾ ਕਿਸੇ ਦਾ, ਕਿਸੇ ਦਾ ਨੰਬਰਦਾਰ ਆ, ਕਿਸੇ ਦਾ ਪ੍ਰਧਾਨ ਆ। ਅਸੀਂ ਜਦੋਂ ਲੈਮਲੈਡ ਦੇ ਵਿੱਚ ਪ੍ਰੋਗਰਾਮ ਕੀਤਾ, ਸੁਖਪਾਲ ਸਿੰਘ ਭੁੱਲਰ ਆਪ ਆਇਆ, ਗੁਰਤੇਜ ਸਿੰਘ ਆਪ ਆਇਆ, ਨੂਪ ਆਪ ਆਇਆ, ਤਾਂ ਸਾਨੂੰ ਜਫੀਆਂ ਪਾ ਪਾਉਂਦੇ ਸੀ, ਹੁਣ ਆਪਾਂ ਵਿਰਸੇ ਵਲਟੋਏ ਨੂੰ ਮਾਰ ਦਿੰਦੇ ਹਾਂ, ਨਹੀਂ ਤਾਂ ਆਪਾਂ ਅੱਗੇ 5,000 ਵੋਟ 'ਤੇ ਹਰਦੇ ਸਾਂ। ਪਰ ਉਹਦੇ ਵਿੱਚੋਂ ਜਿੰਨੇ ਬੰਦੇ ਸੀ ਮੰਚ ਦੇ ਇਕੱਠੇ ਕੀਤੇ ਸੀ, ਉਹਦੇ ਵਿੱਚੋਂ ਹੁਣ ਸੁਖਪਾਲ ਸਿੰਘ ਭੁੱਲਰ ਨਾਲ ਇੱਕ ਵੀ ਨਹੀਂ ਰਹਿ ਗਿਆ, ਨਾ ਪੀਟਰ ਜੀ ਰਹਿ ਗਏ, ਨਾ ਤਰਲੋਸੋਂ ਰਹਿ ਗਿਆ, ਨਾ ਸਰਵਨ ਧੁੰਨ ਰਹਿ ਗਿਆ, ਨਾ ਸਕੱਤਰ ਸਿੰਘ ਡਰੀਰੀ ਰਹਿ ਗਿਆ। ਮੈਂ ਗਿਣ ਕੇ ਦੱਸ ਹੀ ਨਹੀਂ ਸਕਦਾ ਵੀ ਇਹਨਾਂ ਦਾ ਬੀ ਨਾਸ ਕਰਤਾ ਸਾਡੀ ਕਾਂਗਰਸ ਦਾ। ਸਬਸਕ੍ਰਾਈਬ ਕਰੋ ਨਿਡਰ ਆਵਾਜ਼ ਟੀਵੀ ਨੂੰ।
ਤੇ ਤਾਜ਼ਾ ਵੀਡੀਓਜ਼ ਪਾਉਣ ਲਈ ਬੈਲ ਦਾ ਬਟਨ ਦਬਾਓ।